when I was in my college days, I always wondered how the life is going to be on work permit. That's why I recently video post kari life on work permit karke meri IT field jobs then kitna da janda pura schedule wagera ki job duties hundiyan kitna da janda like life as an IT field technician in Canada. Aidat video kyon na fir apan India jo course lagya singa apna computer system technician hyphen networking eh unhone dassya website te padha apa computer networking kahida so apa course lagya aaye singe jade vich sanu main subject sige networking फिर डेटा सिक्योरिटी तो फिर टैलीफोनी ये मेन सब्जेक्ट से ठीक है मतलब अपना काम से राउटर स्विचेस ते टेलीफोन नेटवर्क्स ते यानी कि इंटरनेट कनेक्शन प्राइवेट बनाने या उन्होंने काम करना या फोन कॉल्स वाले जो नेटवर्क होंगे उन्होंने बनाने यानी रॉजर्स बैल वाला काम बेसिकली यह अपना जो आप कॉलेज पढ़िया उस बाद अगर ऑप्शन ये निकल रहा आप नैटवर्क एडमिनिस्ट्रेटर या नैटवर्किंग चल जाइए या फिर आप कंप्यूटर सिस्टम टैक्नीशियन प्रॉपर मान जाइए जब बेस्ट बाय के लगे होंगे उदा या फिर जिदा मैं हूँ कर रहा फील्ड टैक्नीशियन कई सारे होंगे कई तारा पाने वाले बंदे होंगे जहाँ इंटरनेट कनैक्शन दारा पाया कई ने घर घर जाके इंटरनेट कनैक्शन लगाने कई का काम होंगे साढ़े वर्गा तो कई अलार्म वगैरह लगाने मतलब यह होंगे फील्ड टैक्नीशियन जो तुम जाके बाहर घर अपने ऑफिस या घर चो बाहर निकल के साइड से आके कुछ एक्चुअल काम करते हो तो अपलाई तो मैं हर किसी किया कि जी मिल जाए चलेगी क्योंकि सारिया नौकरी लैवल से आने यानी सारी पी आर के लिए एलीजिबल होंगे तो अपने आह मिल गई ये सब तो सैट आएगा क्योंकि मैं बाहर तो जाना काम करने बट मैं बाहर जाके भी बाहर गर्मी या ठंड के खड़ना नहीं पैंता सो इट्स गुड सो मेरा जो जॉब टाइटल है आई टी फील्ड टैक्नीशियन NCR कंपनी के सो NCR US बेस्ड कंपनी जी कि पूरे नॉर्थ अमेरिका तो अमेरिका के यानी कैनेडा तो अमेरिका के काम करती है जो वॉलमार्ट से देखते हो ना टैप करने वाली मशीन पी ओ एस वाली मशीन राइट ओह या मैकडोनल्ड्स जिससे कार्ड टैप कर दो कार्ड स्लाइड कर दो जो बैंक ए टी एम होंगे ठीक है या वॉलमार्ट वगैरह जिथे भी थोड़े पेमेंट रिलेटेड काम आ जाता ना भावें पैसे कढ़ाने या जमा कराने या कार टैप करना स्वाइप करना वो सारी NCR की मशीन हूँ इन्होंने मशीन कि सारे मैकडोनल्ड्स वगैरह पेट्रोल पंप वालों बैंकों को दिखाई होंगे सो मेंटेनेंस भी यदि इन्होंने ही करनी होंगी सो आप मेंटेनेंस टीम के आने फील्ड टैक्नीशियन वाले लोग तो कॉलेज नालों तो फॉर श्योर बहुत ज़्यादा अलग है तो इंटरव्यू के नाल भी थोड़ा अलग है मतलब उत्थे कुछ ज़्यादा वधा चढ़ा के डरावना भी दसा जाता बट एक बंद काम कर लग गया तो फिर बंदा यूज टू एंड राइट सो इस स्पैसीफिकली जॉब के मैं कि करता मेरा एक रोल आता आप सवेरे उठी का मतलब अपना स्कैड्यूल पहले स्कैड्यूल अपना हमेशा डिफरेंट होंगे हर दो हफ्ते बाद स्कैड्यूल चेंज होंगे कई बार सवेरे 6 बजे काम शुरू हुआ कभी 10 बजे कभी 12 बजे कभी राती 12 बजे तक काम कर रहे हैं मतलब इदा स्कैड्यूल हर दो हफ्ते बाद चेंज होंगे तो आप सवेरे उठे जिन्ने बजे भी उठे राइट उठ के ना आप नहाई ना आप ब्रश करीदा ना आप ब्रेकफास्ट करीदा क्योंकि आप नींद पूरी कर रहे होंगे आप 10 मिनट पहले उठे अलार्म लगा के उठते हैं सर कपड़े पाई दे तो साढ़े को फोन आता कंपनी का साढ़े टास्क रखे होंगे कि थोड़ा अगला टास्क यानी कि वो टास्क की होंगे वर्क ऑर्डर होंगे तो उन्होंने दिता होंगे साइट नंबर तुम आई साइट पर जाना यूजली मेरा काम होंगे बैंक्स के तो ओएल जी जी लॉटरी मशीन होंगे वो भी ये आदि सो मेरा काम होंगे ओएल जी मशीन से बैंक्स के सो मैंने टास्क आया होंगे टास्क नंबर लिखा होंगे नाल डिटेल्स दी होंगे आली साइट आ इन्ने बजे पहुँचना है यह टारगेट टाइम आ तो इन्ने बजे पहुँच के रिस्पोंड करना फिर तुम आह चीज़ सॉल्व करनी है थोड़े बहुत प्रॉब्लम डिस्क्रिप्शन दिता होंगे कि प्रॉब्लम हो सकती है बाकी तो सही दसना जाके पता लगता है तो फिर बस आप उठे फोन चेक किया टास्क आया नहीं आया 10 मिनट होर सो गए आया वा तो नाल ही कपड़े कुपड़े पाए इदा ही अपना समान समून रखे टूल किटा मेरा तो एक वो बैग सुटी गड्डी गर्म की नाल ही आप निकल गए जाना उत्थे जाके NCR की आई डी होंगी जिवें तुसीं सी आई डी वाले कहते होंगे सी आई डी उदा वजह कही बैंक में या कि भी कि NCR तो बस उस तो बाद साइड तो कंट्रोल हिसाब में अपना क्योंकि सारिया मशीन ही होंगे साइड तो मेनली होर तो की होंगे उत्थे कंट्रोल करने वाला सो आप जाइए सीधे साढ़े को हर एक चीज़ का एक्सेस कार्ड कीज वगैरह सब होंगे जानी कि आप ऑफिस तो ले ऑफिस रखी दी सब कुछ इदा मतलब आप जाइए साढ़े को होंगे टास्क नंबर नाल प्रॉब्लम समरी वगैरह मशीन आई डी सब कुछ सारे डिटेल्स होंगे साढ़े कंपनी फोन च गए आप जाके साइड से देखिए कि आह हैगी मशीन फिर आप मशीन खोली की प्रॉब्लम आ की नहीं आ अगर तो साढ़े होंगे लाइन होंगे बने फर्स्ट लाइन सैकेंड लाइन तो असी जाके सीधे मशीन हाथ पाई दा मशीन आई डी साढ़े को होंगे सारिया भावें बैंक की मशीन आ भावें मैकडोनल्ड्स जो टैप वाली मशीन होंगे वो कोई भी तरीके की मशीन हर एक मशीन आई डी होंगी US कैनेडा के हर एक मशीन पर आई डी दी होंगी सो आप जाके आई डी मैच करते हैं फिर आप सॉफ्टवेयर दो तरीके का मशीन कंट्रोल होंगे एक सॉफ्टवेयर एक हार्डवेयर पर आप सॉफ्टवेयर तो चेक करिए प्रॉब्लम आ अपना टैक्नीशियन आई डी पा के
ਸੋ ਸਾਨੂੰ ਦਿਖਦਾ ਅੱਛਾ ਪ੍ਰੋਬਲਮ ਆ ਫਿਰ ਆਪਾਂ ਹਾਰਡਵੇਅਰ ਖੋਲੀਦਾ ਹਾਰਡਵੇਅਰ 'ਚ ਕੀ ਪ੍ਰੋਬਲਮ ਅਗਰ ਸੇਮ ਪ੍ਰੋਬਲਮ ਦੋਨੋਂ ਪਾਸੇ ਦਿਖਦੀ ਆ ਫਿਰ ਆਪਾਂ ਸਹੀ ਕਰੀਦੀ ਆ ਅਤੇ ਫਸਟ ਲਾਈਨ 'ਚ ਮੈਂ ਕੰਮ ਕਰਦਾ ਫਸਟ ਲਾਈਨ ਆਉਂਦੀ ਹੈ ਫਿਰ ਸੈਕਿੰਡ ਲਾਈਨ ਆਉਂਦੀ ਆ ਫਸਟ ਲਾਈਨ ਦਾ ਕੰਮ ਇਹ ਹੁੰਦਾ ਕਿ ਅੱਧੇ ਘੰਟੇ ਦੇ ਅੰਦਰ ਅਗਰ ਤੁਹਾਡੀ ਪ੍ਰੋਬਲਮ ਰਿਸੋਲਵ ਹੋ ਰਹੀ ਆ ਬਿਨਾਂ ਕੁਛ ਜ਼ਿਆਦਾ ਹਾਰਡਵੇਅਰ ਨਾਲ ਪੰਗੇ ਲਏ ਅਤੇ ਤੁਸੀਂ ਰਿਸੋਲਵ ਕਰਨੀ ਆ ਸੋ ਆਪਾਂ ਕਰ ਦਈਏ ਅਗਰ ਸਾਨੂੰ ਲੱਗਦਾ ਕੰਮ ਜ਼ਿਆਦਾ ਲੰਬਾ ਜਾ ਰਿਹਾ ਫਿਰ ਆਪਾਂ ਉੱਥੇ ਚੀਜ਼ਾਂ ਛੱਡ ਕੇ ਬੰਦ ਕਰ ਦਿੰਦੇ ਹਾਂ ਮਸ਼ੀਨ ਸਾਰੀ ਅਤੇ ਸੈਕਿੰਡ ਲਾਈਨ 'ਤੇ ਕਾਲ ਰੇਸ ਕਰ ਦਿੰਦੇ ਹਾਂ ਯਾਨੀ ਟਾਸਕ ਸੈਕਿੰਡ ਲਾਈਨ ਨੂੰ ਮੂਵ ਕਰ ਦਿੰਦਾ ਕਿ ਤੁਹਾਡਾ ਕੰਮ ਹੈ ਇਹ ਅੱਧੇ ਘੰਟੇ 'ਚ ਨਹੀਂ ਹੋ ਸਕਦਾ ਅਤੇ ਇਹ ਕਿਉਂ ਸਿਕਿਉਰਿਟੀ ਰੀਜ਼ਨਸ ਕਰਕੇ ਵੀ ਹੁੰਦਾ ਅਤੇ ਹੋਰ ਵੀ ਕਈ ਰੀਜ਼ਨਸ ਹੁੰਦੇ ਆ ਅਤੇ ਇੱਦਾਂ ਕਰਕੇ ਆਪਣਾ ਕੰਮ ਹੁੰਦਾ ਸੋ ਦਿਨ ਆਪਣਾ ਇੱਦਾਂ ਸ਼ੁਰੂ ਹੋ ਗਿਆ ਆਪਾਂ ਗੱਡੀ ਲਾ ਕੇ ਪੂਰੇ ਜੀ ਟੀ ਏ ਵਿੱਚ ਘੁੰਮ ਰਹੇ ਹੁੰਦੇ ਕਦੇ ਰਿਚਮੰਡ ਹਿੱਲ ਕਦੇ ਮਾਰਕਮ ਕਦੇ ਨੌਰਥ ਆਊ ਕਦੇ ਸਕਾਰਬਰੋ ਕਦੇ ਮਿਸੀ ਸਾਗਾ ਮਤਲਬ ਕਿਤੇ ਵੀ ਆਪਾਂ ਘੁੰਮਦੇ ਫਿਰਦੇ ਰਹਿੰਦੇ ਹਾਂ ਗੱਡੀ ਲਾ ਕੇ ਅਤੇ ਮੈਂ ਯੂਜਲੀ ਹੁੰਦਾ ਟੋਰੋਂਟੋ ਡਾਊਨ ਟਾਊਨ ਤੋਂ ਲੈ ਕੇ ਇੱਧਰ ਨੀਚੇ ਸਾਊਥ ਤੋਂ ਲੈ ਕੇ ਉੱਪਰ ਨੌਰਥ ਦਾ ਰਿਚਮੰਡ ਹਿੱਲ ਤੱਕ ਇਹਦੇ ਵਿੱਚ ਹੁੰਦਾ ਮੈਂ ਗੱਡੀ ਲੈ ਕੇ ਘੁੰਮਦਾ ਸੋ ਦਿਨ ਦੇ ਮਿਨੀਮਮ 4 ਟਾਸਕ ਕਰਨੇ ਹੁੰਦੇ ਆ ਫੋਨ 'ਤੇ ਜਿਹੜੇ ਆਉਂਦੇ ਰਹਿੰਦੇ ਆ ਅਤੇ ਕੰਮ ਜੇਲ੍ਹ ਵਾਲਾ ਹੁੰਦਾ ਤੁਸੀਂ ਗੱਡੀ ਲੈ ਕੇ ਨਿਕਲਦੇ ਹੋ ਤੁਹਾਨੂੰ ਕੋਈ ਪਾਰਟ ਚਾਹੀਦਾ ਕੁਛ ਚਾਹੀਦਾ ਆਫਿਸ ਆ ਜਾਓ ਨਹੀਂ ਤਾਂ ਆਫਿਸ ਜਾਣ ਦੀ ਜ਼ਰੂਰਤ ਨਹੀਂ ਆ ਅਤੇ ਉਸ ਤੋਂ ਬਾਅਦ ਆਪਾਂ ਗੱਡੀ ਲੈ ਕੇ ਨਿਕਲੇ ਟਾਸਕ ਫੋਨ 'ਤੇ ਆ ਰਿਹਾ ਤਾਂ ਉਹ ਸਾਈਡ 'ਤੇ ਗਏ ਕੰਮ ਖਤਮ ਕੀਤਾ ਉਸ ਤੋਂ ਬਾਅਦ ਉੱਥੇ ਗੱਡੀ ਪਲਾਜ਼ੇ ਪਲੂਜ਼ੇ ਚਲਾ ਕੇ ਬਹਿ ਜਾਓ ਫਿਲਮ ਫੁਲਮ ਦੇਖ ਲਓ ਖਾ ਪੀ ਲਓ ਚਿੱਲ ਕਰ ਲਓ ਅਤੇ ਜਦੋਂ ਤੱਕ ਦੂਜਾ ਟਾਸਕ ਨਹੀਂ ਆਉਣਾ ਫਿਰ ਦੂਜਾ ਟਾਸਕ ਆਊਗਾ ਕਰ ਲਓ ਕਿਉਂਕਿ 9 ਘੰਟੇ ਦੀ ਸ਼ਿਫਟ ਆ 9 ਘੰਟੇ ਦੇ ਵਿੱਚ ਤੁਸੀਂ 4 ਟਾਸਕ ਕਰਨੇ ਹੁੰਦੇ ਹੁਣ ਟਾਸਕ ਤਾਂ 10 ਮਿੰਟ ਤੋਂ 30 ਮਿੰਟ ਦੇ ਵਿੱਚ ਲੱਗਦਾ ਟਾਈਮ ਬਟ ਕਈ ਵਾਰ ਟਰੈਵਲਿੰਗ ਟਾਈਮ 1 ਘੰਟਾ 1.5 ਘੰਟਾ ਲੱਗਦਾ ਡਾਊਨ ਟਾਊਨ ਨੂੰ ਫਿਰ ਪਾਰਕਿੰਗ ਲੱਭਣੀ ਉਹ ਸਾਰੀ ਚੀਜ਼ਾਂ ਤੁਹਾਡਾ ਟਾਈਮ ਐਡਅਪ ਕਰ ਦਿੰਦੇ ਅਦਰਵਾਈਜ਼ 30-30 ਮਿੰਟ ਦੇ ਅਗਰ 4 ਟਾਸਕ ਕਰਨੇ ਆ ਇਟ ਕਮਸ ਟੂ ਲਾਈਕ 120 ਮਿੰਟਸ 120 ਮਿੰਟਸ ਮਤਲਬ 2 ਘੰਟੇ ਸੋ ਬੇਸਿਕਲੀ ਵਰਕ ਟਾਈਮ 2 ਘੰਟੇ ਹੁੰਦਾ ਬਟ ਟਰੈਵਲ ਟਾਈਮ ਵੱਧ ਜਾਂਦਾ ਪਾਰਕਿੰਗ ਵੱਧ ਜਾਂਦਾ ਜਾਂ ਨਾ ਟਾਸਕ ਆਏ ਤਾਂ ਵਿਹਲੇ ਰਹਿ ਲਓ ਸੋ ਅਗਰ ਆਪਾਂ ਛੋਟੇ ਸ਼ਬਦ ਸੇਵ ਤਾਂ ਇਹੀ ਚੀਜ਼ ਹੁੰਦੀ ਹੈ ਫੀਲਡ ਟੈਕਨੀਸ਼ੀਅਨ ਦੀ ਸਾਡੇ ਵਿੱਚ ਜੋ ਮੈਂ ਕਰਦਾ ਬਟ ਮੇਰੇ ਕੋਈ ਦੋਸਤ ਹੈਗੇ ਜਿਹੜੇ ਕਿ ਕੰਮ ਕਰਦੇ ਆ ਅਲਾਰਮ ਇੰਸਟਾਲ ਕਰਨ ਦੇ ਵਿੱਚ ਠੀਕ ਆ ਜਿਹੜੇ ਸਿਕਿਉਰਿਟੀ ਅਲਾਰਮ ਨਹੀਂ ਹੁੰਦੇ ਜਿੱਦਾਂ ਤੁਸੀਂ ਦੇਖੋਗੇ ਬੈਂਕ 'ਚ ਕਿਤੇ ਵੀ ਅਲਾਰਮ ਲੱਗੇ ਹੁੰਦੇ ਆ ਆਪਾਂ ਵੀ ਕਿਤੇ ਜਾਂਦੇ ਹਾਂ ਆਪਾਂ ਜਾ ਕੇ ਉੱਥੇ ਆਪਣੇ ਆਈ ਡੀ ਪਾ ਕੇ ਅਲਾਰਮ ਨੂੰ ਡਿਸਆਰਮ ਕਰਨਾ ਹੁੰਦਾ ਤਾਂ ਕਿ ਆਪਾਂ ਅੰਦਰ ਕੰਮ ਕਰੀਏ ਅਤੇ ਪੁਲਿਸ ਵਗੈਰਾ ਕੋਈ ਨਾ ਆਵੇ ਉਹਨੂੰ ਪਤਾ ਹੋਵੇ ਕਿ ਟੈਕਨੀਸ਼ੀਅਨ ਕੰਮ ਕਰ ਰਿਹਾ ਅਤੇ ਉਹਦੇ ਉਹ ਬੰਦੇ ਦਾ ਕੰਮ ਹੁੰਦਾ ਉੱਥੇ ਅਲਾਰਮ ਫਿੱਟ ਕਰਨੇ ਜਿਹੜੇ ਅਲਾਰਮ ਫਿੱਟ ਕਰਨ ਵਾਲੇ ਹੁੰਦੇ ਆ ਹੁੰਦਾ ਉਹਨਾਂ ਦਾ ਸਕੈਡਿਊਲ ਇਹੋ ਜਿਹਾ ਹੀ ਆ ਬਟ ਉਹਨਾਂ ਦਾ ਇਹ ਹੈ ਕਿ ਟਾਸਕ ਡਿਫਰੈਂਟ ਆ ਉਹ ਇੰਸਟਾਲੇਸ਼ਨ ਟੀਮ ਹੁੰਦੀ ਆ ਆਪਾਂ ਹੁੰਦੇ ਮੇਨਟੇਨੈਂਸ ਟੀਮ ਸੋ ਤੁਸੀਂ ਕਿਸੇ ਵੀ ਕੰਪਨੀ ਜਾਓਗੇ ਤੁਹਾਨੂੰ ਫੀਲਡ ਟੈਕਨੀਸ਼ੀਅਨ ਦੇ ਨਾਮ 'ਤੇ ਇਹ ਚੀਜ਼ਾਂ ਮਿਲਣੀਆਂ ਕਿ ਤੁਹਾਡੇ ਕੋਲ ਗੱਡੀ ਆਪਣੀ ਹੋਵੇ G2 ਜਾਂ G ਲਾਇਸੈਂਸ ਹੋਵੇ ਅਤੇ 20 ਸਾਲ ਦੇ ਆਸ ਪਾਸ ਉਮਰ ਹੋਵੇ ਅਤੇ ਇੱਦਾਂ ਇੱਦਾਂ ਕਰਕੇ ਹੁੰਦਾ ਬੇਸਿਕਲੀ ਅਤੇ ਜਦੋਂ ਆਪਾਂ ਕਾਲਜ 'ਚ ਪੜ੍ਹਦੇ ਸੀਗੇ ਅਗਰ ਮੈਂ ਕੰਪੇਅਰ ਕਰਾਂ ਕਿ ਲਾਈਫ ਜਿਹੜੀ ਐਕਚੁਅਲ ਇੰਡਸਟਰੀ 'ਚ ਕੰਮ ਕਰ ਰਹੇ ਹਾਂ ਸਾਰਿਆਂ ਨੂੰ ਡਿਫਰੈਂਸ਼ੀਏਟ ਕਰਾਂ ਤਾਂ ਕਾਲਜ ਆਪਾਂ ਜੋ ਕਰਦੇ ਹੁੰਦੇ ਸੀ ਉਹ ਬਹੁਤ ਜ਼ਿਆਦਾ ਡਿਫਰੈਂਟ ਸੀਗਾ ਕਾਲਜ ਵਿੱਚ ਇੰਨਾ ਜ਼ਿਆਦਾ ਡਿਫੀਕਲਟ ਸੀ ਨਾ ਨੈਟਵਰਕਿੰਗ ਮੈਨੂੰ ਲੱਗਦਾ ਸੀ ਕਿ ਯਾਰ ਇਹ ਚੀਜ਼ ਮੇਰੇ ਵੱਸ ਦੀ ਹੈ ਨਹੀਂ ਕਿਉਂਕਿ ਆਪਾਂ ਕੀ ਕਰਨਾ ਟੈਲੀਫੋਨ ਲਾਈਨਾਂ ਬਣਾਉਣੀਆਂ ਸੋਫਟਵੇਅਰ ਤਾਂ ਆਪਾਂ ਪ੍ਰੋਗਰਾਮ ਕਰਨੇ ਕਿ ਆਹ ਲੈ 1 ਦੱਬਿਆ ਤਾਂ ਇਹਨੂੰ ਕਾਲ ਜਾਵੇ 2 ਦੱਬਿਆ ਉਹਨੂੰ ਕਾਲ ਜਾਵੇ ਇੱਦਾਂ ਚੀਜ਼ਾਂ ਕਰਨੀਆਂ ਉਸ ਤੋਂ ਬਾਅਦ ਨੈਟਵਰਕਿੰਗ ਆਪਾਂ ਐਕਚੁਅਲ ਹਾਰਡਵੇਅਰ ਰਾਊਟਰ ਵਗੈਰਾ ਸਵਿਚਿਸ ਨੂੰ ਕਨੈਕਟ ਕਰਨਾ ਤਾਰਾ ਤੂਰਾ ਪਾ ਕੇ ਉਸ ਬਾਅਦ ਉਹਨੂੰ ਪ੍ਰੋਗਰਾਮ ਕਰਨਾ ਕਿ ਇਹਦਾ ਇੰਟਰਨੈਟ ਕਨੈਕਸ਼ਨ ਇੱਧਰ ਜਾਵੇ ਇੱਧਰੋਂ ਇਹ ਦੱਬਿਆ ਤਾਂ ਇੰਨਾ ਕਨੈਕਟ ਹੋਵੇ ਇੱਧਰ ਪਿੰਗ ਹੋਵੇ ਪ੍ਰਾਈਵੇਟ ਨੈਟਵਰਕ ਹੋਵੇ ਫਿਰ ਡੇਟਾ ਸਿਕਿਉਰਿਟੀ ਦੱਸਦੇ ਸੀਗੇ ਜੀ ਸਿਕਿਉਰ ਕਿਵੇਂ ਰੱਖੇ ਜਾਵੇ ਕਨੈਕਸ਼ਨ ਸੋ ਬਹੁਤ ਜ਼ਿਆਦਾ ਡਿਫੀਕਲਟ ਚੀਜ਼ਾਂ ਸੀਗੀਆਂ ਬਟ ਜਿਹੜੇ ਬੰਦੇ ਨੈਟਵਰਕਿੰਗ ਦੇ ਵਿੱਚ ਜਾਂਦੇ ਆਏਗਾ ਸੋ ਚੀਜ਼ਾਂ ਉਹਨਾਂ 'ਤੇ ਇੰਪਲੀਮੈਂਟ ਵੀ ਹੁੰਦੀਆਂ ਬਟ ਮੈਂ ਨੈਟਵਰਕਿੰਗ ਦੇ ਵਿੱਚ ਨਹੀਂ ਆ ਮੈਨੂੰ ਬਹੁਤ ਔਖੀ ਲੱਗਦੀ ਸੀ ਪਲੱਸ ਉਹ ਸਰਟੀਫਿਕੇਸ਼ਨ ਤੁਹਾਨੂੰ ਬਹੁਤ ਮੈਂਡੇਟਰੀ ਹੈ ਜੋਬ ਲੈਣੀ ਦਾ ਸਿਸਕੋ ਦੀ ਤਾਂ ਬਹੁਤ ਮੈਂਡੇਟਰੀ ਹੈ ਸੋ ਤੁਹਾਡਾ ਉਹ ਕਾਲਜ ਸਾਨੂੰ ਆਹ ਪੜ੍ਹਾਇਆ ਗਿਆ ਔਖਾ ਔਖਾ ਜਿਹਾ ਉਸ ਤੋਂ ਬਾਅਦ ਜਦੋਂ ਆਪਾਂ ਬਾਹਰ ਆਏ ਜੋਬ ਦੇਖਣ ਅਤੇ ਜੋਬ ਦੇ ਜੇ ਮੈਂ ਸਹੀ ਦੱਸਾਂ ਇੰਟਰਵਿਊ ਦੇਣ ਗਿਆ ਮੈਨੂੰ ਬਹੁਤ ਜ਼ਿਆਦਾ ਸੌਖਾ ਲੱਗੇ ਕਿਉਂਕਿ ਅਗਲੇ ਕੁਛ ਟੈਕਨੀਕਲ ਪੁੱਛਦੇ ਨਹੀਂ ਸੀਗੇ ਉਹ ਕਹਿੰਦੇ 2 ਸਾਲ ਦਾ ਡਿਪਲੋਮਾ ਇਹਨਾਂ ਨੂੰ ਆਉਂਦਾ ਤਾਂ ਕੁਛ ਨਹੀਂ ਹੋਣਾ 2-4 ਚੀਜ਼ਾਂ ਪੁੱਛਦੇ ਸੀ ਕਿ ਕੋਰਸ ਆ ਅੱਛਾ ਕੰਮ ਕਰ ਲਉਂਗੇ ਇਹ ਟਾਸਕ ਦਿੱਤਾ ਕਰ ਲਉਂਗੇ ਇੰਨੇ ਪੈਸੇ ਮਿਲੂਗੇ ਚੱਲੂਗਾ ਬਸ ਇਹ ਚੀਜ਼ਾਂ ਪੁੱਛਦੇ ਸੀਗੇ ਸੋ ਯਾ ਮਤਲਬ ਕਾਲਜ 'ਚ ਜੋ ਪੜ੍ਹਾਇਆ ਗਿਆ ਮੈਨੂੰ ਕਾਫੀ ਡਿਫੀਕਲਟ ਲੱਗਿਆ ਐਸ ਕੰਪੇਅਰ ਟੂ ਜੋ ਮੈਂ ਹੁਣ ਕਰਦਾ ਪਿਆ ਬਟ ਹੁਣ ਕਰਨ ਵਾਲੇ ਵਿੱਚ ਇਹ ਹੁੰਦਾ ਕਿ ਹੁਣ ਤੁਸੀਂ ਯੂਜ਼ ਟੂ ਹੋਣ ਮੈਂ 2 ਮਹੀਨੇ ਹੋ ਗਏ ਕੰਮ ਕਰਦੇ ਸੋ ਹੁਣ ਮੈਂ ਯੂਜ਼ ਟੂ ਹੋ ਗਿਆ ਮੇਰੇ ਲਈ ਹੈਬਿਟ ਬਣ ਗਿਆ ਕਿ ਮੈਂ ਸਵੇਰੇ ਉੱਠਣਾ ਇੱਧਰ ਉੱਧਰ ਕਰਨਾ ਆਹ ਟਾਸਕ ਹੁੰਦਾ ਆ ਬਟ ਕੋਈ ਨਵਾਂ ਬੰਦਾ ਆਵੇ ਉਹਦੇ ਲਈ ਟੂ ਮੱਚ ਆ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਯਾਦ ਰੱਖਣੀਆਂ ਹੁੰਦੀਆਂ ਇੱਕ ਪ੍ਰੋਸੀਜਰ ਫੋਲੋ ਕਰਨ ਦਾ ਸਿਕਿਉਰਿਟੀ ਰੀਜ਼ਨਸ ਲਈ ਵੀ ਕੰਪਨੀ ਦੀ ਪੋਲਿਸੀਸ ਲਈ ਵੀ ਸੋ ਯਾ ਮੈਂ ਇਹ ਕਹੂੰਗਾ ਕਿ ਕਾਲਜ ਵਿੱਚ ਅਗਰ ਮੈਂ ਨੈਟਵਰਕਿੰਗ 'ਤੇ ਧਿਆਨ ਦਿੰਦਾ ਸ਼ਾਇਦ ਮੈਂ ਨੈਟਵਰਕਿੰਗ ਕਰਦਾ ਮੇਬੀ ਉਹ 'ਚ ਪੈਸੇ ਜ਼ਿਆਦਾ ਹੁੰਦੇ ਬਟ ਤੁਹਾਨੂੰ ਮੈਂ ਇੱਕ ਉਹ ਵੀ ਦੱਸਦਾ ਕਿ ਪੈਸਿਆਂ ਦਾ ਕੀ ਸੀਨ ਹੈਗਾ ਆ ਤੁਹਾਨੂੰ ਕਿਉਂ ਦਾ ਪਤਾ ਲੱਗੇ ਬਹੁਤ ਸਾਰੇ ਬੰਦੇ ਕਮੈਂਟ ਕਰਕੇ ਪੁੱਛਦੇ ਆ ਕਿ ਆਹਲਾ ਕੋਰਸ ਕਰ ਰਹੇ ਭਾਅ ਜੀ ਬਾਅਦ 'ਚੋਂ ਪੀਰੀਅਡ ਕੀ ਮਿਲੂ ਆ ਕੀ ਮਿਲੂ ਹੈ ਨਾ ਬਟ ਇਟ ਡਿਪੈਂਡਸ ਫਰੋਮ ਪਰਸਨ ਟੂ ਪਰਸਨ ਹੋ ਸਕਦਾ ਤੁਹਾਡੀ ਪੜ੍ਹਾਈ ਵਧੀਆ ਹੋਵੇ ਦੂਜੇ 'ਤੇ ਨਾ ਹੋਵੇ ਤੁਹਾਡੇ ਕੋਲ ਸਰਟੀਫਿਕੇਸ਼ਨ ਹੋਣ ਦੂਜੇ ਕੋਲ ਨਾ ਹੋਣ ਅਤੇ ਐਕਸਪੀਰੀਅੰਸ ਹੋਵੇ ਦੂਜੇ ਕੋਲ ਨਾ ਹੋਵੇ ਬਟ ਔਨ ਐਵਰੇਜ ਤੁਹਾਨੂੰ ਕਿੱਦਾਂ ਪਤਾ ਲੱਗੇ ਕਿਸ
ਸੋ ਅਸੀਂ ਦੇਖਿਆ ਕਿ ਆਪਾਂ ਸਰਚ ਕਰ ਲਿਆ ਰਾਈਟ ਹੁਣ ਸਾਨੂੰ ਕੰਪਨੀ ਅਲੱਗ ਅਲੱਗ ਆਉਣੀਆਂ ਕਿਹੜੀ ਕਿਹੜੀ ਆਹ ਪੋਜੀਸ਼ਨ ਔਫਰ ਕਰਦੀ ਆ ਉਹ ਕੀ ਐਕਸਪੈਕਟ ਕਰਦੇ ਆ ਕੀ ਪੈਸੇ ਤੁਹਾਨੂੰ ਦਿੰਦੇ ਆ ਅਤੇ ਪੈਸੇ ਗੂਗਲ ਨੇ ਇੱਦਾਂ ਨਹੀਂ ਚਾੜੇ ਹੁੰਦੇ ਇੱਥੇ ਪੈਸੇ ਕੀ ਹੁੰਦੇ ਆ ਕਿ ਜਿਹੜੇ ਬੰਦੇ ਪਹਿਲੇ ਇਸ ਕੰਪਨੀ 'ਚ ਕੰਮ ਕਰ ਚੁੱਕੇ ਆ ਜਾਂ ਕਰਦੇ ਪਏ ਆ ਉਹ ਆਪਣਾ ਸ਼ੇਅਰ ਕਰਦੇ ਕਿ ਉਹਨਾਂ ਨੂੰ ਕਿਹੜੀ ਰੇਂਜ ਦੇ ਵਿੱਚ ਪੈਕੇਜ ਮਿਲ ਰਿਹਾ ਇਸ ਟਾਈਟਲ ਦੇ ਲਈ ਅਤੇ ਕੀ ਉਹ ਜੋਬ ਡਿਊਟੀਜ਼ ਕਰਦੇ ਆ ਅਤੇ ਕੀ ਐਕਸਪੀਰੀਅੰਸ ਉਹਨਾਂ ਤੋਂ ਮੰਗਿਆ ਗਿਆ ਸੀ ਸੋ ਇਹ ਵੈਬਸਾਈਟ ਕਾਫੀ ਓਨੈਸਟ ਆ ਆਈ ਗੈਸ ਕਿਉਂਕਿ ਤੁਹਾਨੂੰ ਆਲਰੇਡੀ ਜਿਹੜੇ ਬੰਦੇ ਕੰਮ ਕਰਦੇ ਆ ਉਹਨਾਂ ਦੇ ਵੱਲੋਂ ਦੇਖਣ ਨੂੰ ਮਿਲਦਾ ਕਿ ਉਹਨਾਂ ਤੋਂ ਕੀ ਐਕਸਪੈਕਟ ਕੀਤਾ ਗਿਆ ਇੰਟਰਵਿਊ ਦੇ ਵੇਲੇ ਕਿੱਦਾਂ ਦੇ ਕੁਐਸਚਨਸ ਆਏ ਅਤੇ ਕਿਹੋ ਜਿਹਾ ਪੈਕੇਜ ਤੁਹਾਨੂੰ ਕੰਪਨੀ ਦਿੰਦੀ ਆ ਕਿਹੋ ਜਿਹਾ ਐਕਸਪੀਰੀਅੰਸ ਐਕਸਪੈਕਟ ਕਰਦੇ ਆ ਸੋ ਇਹ ਵੈਬਸਾਈਟ ਦਾ ਲਿੰਕ ਪਾ ਦਾਂਗਾ ਕਾਫੀ ਕੰਮ ਦੀ ਆ ਅਤੇ ਵਾਹ ਸੈਂਟੀਨਾ ਕਾਲਜ ਵੀ ਦਿੰਦਾ ਪਿਆ ਆਈ ਟੀ ਟੈਕਨੀਸ਼ੀਅਨ ਦੀ ਟੈਂਪਰੇਰੀ ਕੰਟਰੈਕਟ ਵਾਹ ਇਹ ਬੰਦੇ ਪੈਸੇ ਤਾਂ ਵਧੀਆ ਦੇਣਗੇ ਫੋਰ ਸ਼ੋਰ ਓਕੇ ਸੋ ਹੋਰ ਤਾਂ ਕੁਛ ਮੈਨੂੰ ਲੱਗਦਾ ਨਹੀਂ ਮੈਨੂੰ ਇੰਕਲੂਡ ਕਰਨਾ ਚਾਹੀਦਾ ਕਿਉਂਕਿ ਮੈਂ ਸਪੈਸੀਫਿਕਲੀ ਆਪਣੇ ਟਾਈਟਲ ਬਾਰੇ ਦੱਸਣਾ ਸੀਗਾ ਕਿ ਮੈਂ ਕੀ ਕਰਦਾ ਇੱਥੇ ਕੀ ਜੋਬ ਡਿਊਟੀਜ਼ ਹੁੰਦੀਆਂ ਰਹੇ ਅਤੇ ਆਈ ਹੋਪ ਤੁਹਾਨੂੰ ਕੁਛ ਨਵੇਂ ਦੇਖਣ ਨੂੰ ਮਿਲਿਆ ਹੋਏਗਾ ਜਿਹੜੇ ਬੰਦੇ ਇਸ ਵੇਲੇ ਆਖਰੀ ਸੈਮ ਚੁਣਿਆ ਉਹਨਾਂ ਨੂੰ ਤਾਂ ਫੋਰ ਸ਼ੋਰ ਬਹੁਤ ਜ਼ਿਆਦਾ ਨਵੀਂ ਚੀਜ਼ ਦੇਖਣ ਮਿਲੀ ਹੋਣੀ ਕਿ ਕਾਲਜ ਰਹਿੰਦੇ ਮੈਨੂੰ ਕੋਈ ਆਈਡੀਆ ਨਹੀਂ ਸੀਗਾ ਕਿ ਬਾਈ ਕੀ ਹੋਣ ਵਾਲਾ ਅੱਗੇ ਕੀ ਹੋਣ ਵਾਲਾ ਹੁਣ ਬਸ ਕਨਫਿਊਜ਼ਨ ਸੀਗੀ ਕਿ ਯਾਰ ਕੀ ਹੋਊਗਾ ਐਗਜੈਕਟਲੀ ਹੋਊਗਾ ਕਿ ਕਿੱਥੇ ਜਾਣਾ ਹੀ ਨਹੀਂ ਪਤਾ ਸੀਗਾ ਬਟ ਤੁਹਾਨੂੰ ਥੋੜ੍ਹੀ ਬਹੁਤ ਕਲੈਰਿਟੀ ਮਿਲ ਜਾਏਗੀ ਅਤੇ ਬਸ ਫਿਰ ਕਰ ਦੇਣਾ ਵੀਡੀਓ ਇੱਥੇ ਐਂਡ ਅਤੇ ਸੰਡੇ ਇੰਜੋਏ ਕਰਦਾ ਮੈਂ ਜਾ ਕੇ ਤੁਸੀਂ ਵੀ ਸੰਡੇ ਆਪਣਾ ਇੰਜੋਏ ਕਰੋ ਅਗਰ ਵੀਡੀਓ ਅੱਜ ਆ ਗਈ ਨਹੀਂ ਤਾਂ ਵੀਕ ਡੇਜ਼ ਇੰਜੋਏ ਕਰੋ ਠੀਕ ਹੈ ਚਲੋ ਫਿਰ ਮਿਲਦੇ ਅਗਲੀ ਵੀਡੀਓ 'ਚ ਅਤੇ ਇੰਸਟਾਗ੍ਰਾਮ 'ਤੇ ਕਰ ਦਿਓ ਫੋਲੋ ਐਟ ਰੋਡ ਡੋਟ ਕੈਨ ਠੀਕ ਹੈ ਫੋਲੋਅਰਸ ਵੱਧਦੇ ਮਜ਼ਾ ਆਉਂਦਾ ਆਮ ਜਸਟ ਕਿਡਿੰਗ ਸੋ ਚਲੋ ਮਿਲਦੇ ਅਗਲੀ ਵੀਡੀਓ ਸਾਰਾ ਤੱਕ ਲਈ ਚੰਗਾ